ਆਲਟੋ ਨਿਊਜ਼ ਚੈਨਲ ਦੇ ਤੁਹਾਡਾ ਸਵਾਗਤ। ਮੁੱਖ ਮੰਤਰੀ ਭਗਵੰਤ ਮਾਨ ਨੇ ਗੁਰਦਾਸਪੁਰ ਵਾਸੀਆਂ ਨਾਲ ਕੀਤਾ ਵਾਅਦਾ, ਕੀਤਾ 8 ਦਿਨਾਂ ਦੇ ਵਿੱਚ ਹੀ ਪੂਰਾ। ਇਹ ਕਹਿਣਾ ਹੈ ਚੇਅਰਮੈਨ ਰਮਨ ਬਹਿਲ ਦਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਾਨ ਵੀ ਦਬਾ ਲਓ। ਕੁਝ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀਨਾਨਗਰ ਵਿਖੇ ਵਪਾਰੀਆਂ ਨਾਲ ਮੀਟਿੰਗ ਕਰਨ ਆਏ ਸੀ, ਜਿੱਥੇ ਕਿ ਗੁਰਦਾਸਪੁਰ ਦੇ ਇੰਡਸਟਰੀਅਲ ਏਰੀਏ ਦੇ ਵਪਾਰੀਆਂ ਵੱਲੋਂ ਮੰਗਾਂ ਰੱਖੀਆਂ ਗਈਆਂ ਸਨ ਕਿ ਇੱਥੇ ਬਿਜਲੀ ਦੀ ਸੁਵਿਧਾ ਵੀ ਨਹੀਂ ਹੈ, ਸੜਕਾਂ ਨਹੀਂ ਬਣੀਆਂ, ਸੀਵਰੇਜ ਕਾਫੀ ਲੰਬੇ ਸਮੇਂ ਤੋਂ ਬਲੌਕ ਪਿਆ, ਜਿਸ ਨੂੰ ਦੇਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਵਪਾਰੀਆਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀਆਂ ਮੁਸ਼ਕਲਾਂ ਜਲਦ ਹੱਲ ਕੀਤੀਆਂ ਜਾਣਗੀਆਂ। ਅੱਜ ਮੁੱਖ ਮੰਤਰੀ ਵੱਲੋਂ ਆਪਣਾ ਵਾਅਦਾ ਪੂਰਾ ਕੀਤਾ ਗਿਆ ਤੇ 8 ਦਿਨ ਦੇ ਅੰਦਰ ਹੀ ਪ੍ਰੋਜੈਕਟ ਉੱਪਰ ਲੱਗਣ ਵਾਲੀ ਰਾਸ਼ੀ ਅਲਾਟ ਕਰ ਦਿੱਤੀ ਗਈ, ਜਿਸ ਦੀ ਅੱਜ ਚੇਅਰਮੈਨ ਰਮਨ ਬਹਿਲ ਵੱਲੋਂ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਆਲਟੂ ਨਿਊਜ਼ ਲਈ ਗੁਰਦਾਸਪੁਰ ਤੋਂ ਜਸਵਿੰਦਰ ਬੇਦੀ ਦੀ ਵਿਸ਼ੇਸ਼ ਰਿਪੋਰਟ। ਅਸੀਂ ਸੋਚਿਆ ਨਹੀਂ ਹੈਗਾ ਸੀ ਕਿ ਸਾਡਾ ਹੱਲ ਹੋਏਗਾ, ਅਸੀਂ ਲੜਦੇ ਜ਼ਰੂਰ ਪਏ ਸੀ, ਲੇਕਿਨ ਜਦੋਂ ਅਸੀਂ ਬਹਿਲ ਸਾਹਿਬ ਕੋਲ ਵੀ ਗਏ ਸੀ ਨਾ, ਉਦੋਂ ਇਹ ਉਮੀਦ ਲੈ ਕੇ ਨਹੀਂ ਗਏ ਸੀ। ਅਸੀਂ ਕਿਹਾ ਚਲੋ ਯਾਰ, ਕਹਿੰਦੇ ਨਾ ਆਪਣੇ ਪੇ ਭਰੋਸਾ ਹੈ ਤੂੰ ਦਾਵ ਲਗਾ ਲੇ, ਅਸੀਂ ਕਿਹਾ ਚਲੋ ਯਾਰ ਇੱਕ ਵੀ ਦਾਅ ਲਾ ਲਓ, ਅਸੀਂ ਚਲੇ ਗਏ। ਲੇਕਿਨ ਦਾਅ ਤੇ ਕੀ, ਬਹਿਲ ਸਾਹਿਬ ਨੇ ਤੇ ਨਾ ਇਸ ਤਰੀਕੇ ਨਾਲ ਕੰਮ ਕੀਤਾ ਕਿ ਸਾਰਾ ਕੰਮ ਵੀ ਹੋ ਗਿਆ ਤੇ ਕਿਸੇ ਦੀ ਗਲਤੀ ਵੀ ਨਹੀਂ ਅੱਗੇ ਆਈ। ਔਰ ਮੈਂ ਨਹੀਂ ਸਮਝਦਾ ਕਿ ਇਸ ਤੋਂ ਵੱਧ ਕੋਈ ਸੂਝਵਾਨ ਬੰਦਾ ਜਾਂ ਕੋਈ ਸੂਝਵਾਨ ਲੀਡਰ ਕਰ ਸਕਦਾ। ਦੂਜੀ ਗੱਲ ਹੈਗੀ ਆ ਕਿ CM ਸਾਹਿਬ ਨੇ ਸਾਡੀਆਂ ਗੱਲਾਂ ਸੁਣੀਆਂ ਹੀ ਨਹੀਂ, ਨਾਲ ਨਾਲ ਕਨਵਰਸੇਸ਼ਨ 'ਚ ਗੱਲਬਾਤ ਵੀ ਕੀਤੀ, ਜਵਾਬ ਵੀ ਦਿੱਤਾ ਤੇ ਸਾਡਾ ਹੱਲ ਵੀ ਨਾਲ ਕੱਢਤਾ, ਠੀਕ ਹੈ ਜੀ। ਦੂਜੀ ਗੱਲ ਹੈਗੀ ਆ ਕਿ ਹੁਣ ਅਸੀਂ ਕਿਵੇਂ ਆਪਣੀ ਖੁਸ਼ੀ ਜਾਇਜ ਕਰੀਏ, ਹੁਣ ਅਸੀਂ ਨਾਰੇ ਲਾ ਕੇ ਕਰੀਏ ਜਾਂ ਭੰਗੜਾ ਪਾ ਕੇ ਕਰੀਏ, ਜਿਵੇਂ ਤੁਸੀਂ ਕੋਈ ਉਸ ਤਰ੍ਹਾਂ ਕਰਦੇ ਨੇ, ਮਿੰਟਾਂ 'ਚ ਗੱਲ ਕਰੋ, ਦਿਨ ਵਾਲੀ ਕਰੇਗਾ। ਹੁਣ ਗੱਲ ਕੀਤੀ, ਨਾਲ ਹੀ ਉਹਨੇ ਜਵਾਬ ਦੇ ਦਿੱਤਾ ਕਿ ਤੁਹਾਡਾ ਕੰਮ ਮਹੀਨੇ 'ਚ ਹੋ ਜਾਏਗਾ। ਮੇਰੀ ਗੱਲ ਸੁਣੋ, ਆਪਾਂ ਆਪਸ 'ਚ ਕਨਵਰਸੇਸ਼ਨ ਕਰ ਰਹੇ ਹਾਂ, ਨਾਲ ਇੱਕ CM ਕਹਿ ਦਿੰਦਾ ਤੇ ਫਿਰ ਅਸੀਂ ਹੁਣ ਦਿਨ ਗਿਣਨ ਵਾਲੀ ਤਾਂ ਗੱਲ ਹੀ ਕਾਹਦੀ ਰਹੀ ਆ। ਡਰਾਫਟ ਸਾਡੇ ਹੱਥ 'ਚ ਹੈ, ਇਹ ਹੁਣ SC ਸਾਹਿਬ ਨੂੰ ਡਰਾਫਟ ਦੇ ਦੇਣਗੇ ਤੁਹਾਡੇ ਰਮਨ ਬਹਿਲ ਜੀ, ਠੀਕ ਹੈ ਜੀ। ਤੇ ਤੁਸੀਂ ਕੋਈ ਕਿੰਨੇ ਦਿਨਾਂ ਵਾਲਾ ਨਹੀਂ ਕੰਮ ਪਿਆ ਭਾਜੀ, ਬੈਠੇ ਬੈਠੇ ਗੱਲ ਹੋਈ ਆ। ਸੁਣੋ, ਉਹ ਸਾਹਮਣੇ CM ਬੈਠੇ ਸੀ, ਉਹਨਾਂ ਨੇ ਸਾਡਾ ਹੱਲ ਕੱਢਤਾ, ਤੇ ਅਸੀਂ ਹੁਣ ਦਿਨਾਂ ਦੀ ਗੱਲ ਕਰੀਏ, ਉਹ ਨਹੀਂ ਚੱਕਰ ਕੋਈ ਵੀ ਹੈਗਾ। ਮਾਨਯੋਗ ਮੁੱਖ ਮੰਤਰੀ ਜੀ ਨੇ ਵਪਾਰੀਆਂ ਨਾਲ ਮਿਲਣੀ ਦੀਨਾਨਗਰ 'ਚ ਕੀਤੀ ਸੀਗੀ, ਉਹਦੇ 'ਤੇ ਰਵੀ ਖੰਨਾ ਜੀ ਨੇ ਆਪਣੇ ਸਾਥੀਆਂ ਵੱਲੋਂ ਇੰਡਸਟਰੀਅਲ ਸਟੇਟ ਨੂੰ ਪ੍ਰਫੁੱਲਿਤ ਕਰਨ ਲਈ ਔਰ ਉਹਦੇ 'ਚ ਮੁਸ਼ਕਲਾਂ ਦੂਰ ਕਰਨ ਵਾਸਤੇ ਮੰਗ ਕੀਤੀ ਸੀ, ਔਰ ਉਸ ਮੰਗ ਨੂੰ ਪੂਰੇ ਕਰਦੇ ਹੋਏ ਮੁੱਖ ਮੰਤਰੀ ਜੀ ਨੇ 95,73,000 ਅਤੇ ਤਕਰੀਬਨ 986 ਰੁਪਈਏ ਬਿਜਲੀ ਬੋਰਡ ਨੂੰ ਜਮ੍ਹਾਂ ਕਰਾ ਰਹੇ ਹਾਂ ਕੈਟਾਗਰੀ 2 'ਚ ਲਿਆਉਣ ਵਾਸਤੇ, ਔਰ 1,87,02,000 ਰੁਪਈਆ ਸੜਕਾਂ, ਸਟਰੀਟ ਲਾਈਟ, ਹਾਰਟੀਕਲਚਰ, ਸੀਵਰੇਜ ਦੀ ਕਲੀਨਿਕ ਇਹਨਾਂ ਉੱਪਰ ਖਰਚ ਕੀਤਾ ਜਾ ਰਿਹਾ। ਹਾਂਜੀ, ਟੋਟਲ 2 ਕਰੋੜ ਤਕਰੀਬਨ 87 ਲੱਖ ਅਤੇ 2,000 ਰੁਪਇਆ ਇਹ ਮੁੱਖ ਮੰਤਰੀ ਜੀ ਨੇ ਅਨਾਊਂਸ ਕੀਤਾ ਸੀਗਾ, ਔਰ ਉਹ ਅਨਾਊਂਸਮੈਂਟ ਅੱਜ ਉਹਨਾਂ ਨੇ ਪੂਰੀ ਕਰਤੀ ਆ, ਜੋ ਰਵੀ ਖੰਨਾ ਜੀ ਨੇ ਕਿਹਾ ਸੀ ਆਪਣੇ ਸਾਥੀਆਂ ਵੱਲੋਂ ਪੂਰਾ ਕਰਤਾ।